हेलो स्टूडेंट्स, चलो आज अपन लेके आ गए जी। तो देखो एसएसडी शीट तो बहुत ज़्यादा डिमांड आ रही थी कि एसएसडी शीट सॉल्व कर दो जी। तो देखो सो साइंस दिया 3 हो गया जी, तुसी देख लिया होन गया। तो देखो तो आप एसएसडी शीट करन ला जा रहे हैं। तो जेड़ा पेज नंबर हैगा तुहाडे कोल, सो पेज जेड़ा हैगा है वो 65 हैगा है, ठीक है जी। तो जेड़ा थोड़ा टेस्ट पेपर हैगा है, पेपर जेड़ा है वो हैगा पहला साइंस दे, आपां 3 कर ले जी। मैथ दा 1 कंप्लीट हो गया, दूजा शुरू हो गया, एसएसएस दा आपां पहला शुरू कर रहे हैं। सो नाल नाल चलणगे जी, बने रहियो। तुहाडे पास अगे पिछे हो सकदा है पर जेहड़ा हैगा तुहाडे कोल, तां चलो शुरू करिए जी। सो क्वेश्चन नंबर पहला कहिंदा, जे तुसी क्लासरूम हो, तो क्लासरूम विच छों भुचाल आंदा तां अपने आप नूं बचाण लई तुहाडी की कारवाई होएगी। मेरी गल ध्यान नाल सुणो, इत्थे क्लासरूम दा बहुत ख्याल रखणा हैगा तुसी। चलो आपां देखिए जी, जदों भुचाल आंदा हैगा तुहाडे कोल तां आपां पहलां आपां समझिए कि भुचाल आ, क्योंकि ये क्वेश्चन जिहड़ा है ये सिर्फ एनालिटिकल है। हो सकता है मेरी ऑप्शन किसी दूजे टीचर नाल टैली ना करे तुहाडे कोल, ठीक है। तो ठीक है, हो सकता है इस क्वेश्चन पहला ही क्वेश्चन इस तरह का है जिहदा पक्का आंसर कोई नहीं हो सकता, ठीक है। अगर भुचाल आंदा है पहला, तुसीं दो ऑप्शन होंदिया ने, अगर ग्राउंड नेड़े है ना, सो ग्राउंड दे विच तुसी चले जाओ, ठीक है। जे ग्राउंड नेड़े है तो ग्राउंड विच चले जाओ। तो कारण, क्योंकि जे भुचाल रिक्टर स्केल ते है ना, रिक्टर स्केल दे उत्ते आपां इहनूं मेयर करदे हां, एक रिक्टर स्केल हुंदा है, एक मरकाली पैमाना हुंदा है। अगर रिक्टर स्केल ते भुचाल ज़्यादा इंटेंसिटी दा है तो हो सकता पूरी बिल्डिंग ही गिर जाए, ऐसा कदे ना हो, पर पूरी बिल्डिंग ही गिर जाए यदा मतलब ये हैगा तुहाडे कोल भाई, उस केस विच जे तुसी कहोगे मैं बरांडे च खड़ा वां या मैं बिल्डिंग दे नेड़े खड़ा वां, तां वी थोड़ी बिल्डिंग जिहड़ी हैगी है तुहाडे पास थोड़े उत्ते गिरदे। ग्राउंड भी चले जाओ जो बिल्डिंगां तो दूर होवे, ठीक है, बिल्डिंगां तो दूर है ना। एक हुंदा कि माड़ी मोटी हिलजुल ही होई है, तुहाडी किताब च इह भी लिखिया होया भाई अपने आप नूं किते छुपा लो, मतलब जिहड़ा हैगा सिर ढक लो अपना, किसी चीज़ हेठां लुक जाओ, मतलब ये भी थोड़ी बुक च दिता होगा, किसी चीज़ हेठां लुक जाओ, हेठां छुप जाओ, मतलब तुसी बड़ी सारी कोई पेटी पई है या कुछ पिया हैगा, ठीक है, जिहड़ी पत्थरां इट्टां दा भार झल सकदी है, ठीक है, उहदे नीचे चले जाओ तुहाडे कोल, ठीक है, ये वाली ऑप्शन हो सकती है। हुण ना ध्यान नाल सुणियो, मैं कहना की चाह रहा वां, आपां क्लासरूम दी गल कर रहे हां। क्लासरूम च इन्ना इन्नी जगह नहीं हुंदी, तुसीं कहो भी जिथे पेटी होवे ते तुसीं छुप जाओ, किसे चीज़ होवे छुप जाओ, इहदा मतलब आह वाली जिहड़ी चीज़ है सिर टकोगे ते सुरक्षित रहोगे, ये उरे गलत हो जाणी है। कारण मैनूं नहीं लगता जे 40 न्याणे दी क्लास आपां ला रहे हां ते 40 न्याणे दे छुपण दी जगह क्लास च होवे, क्योंकि बिल्डिंग ढहण लगे पता नहीं लगता भुचाल च है, तुसीं जिथे हो चुपचाप बैठ जाओगे तो मरना है तुहाडे पास, आह ऑप्शन भी कदे नहीं हो सकदी। हुण तुसीं दो ऑप्शनां दे विचों इक ऑप्शन टिक कर रहे, देखो जे तुसीं घर विच होवो, ठीक है, थोनू लगे साड़ी पेटी बहुत ज़्यादा स्ट्रोंग है ते मैं कल्ला ही हाँ, मेरे को बाहर निकलन दा टाइम नहीं, तां आह ऑप्शन तुसीं कह सकदे हो भी मैं पेटी दा सहारा लै लिया जाओ, है मेरे उत्ते इट्टां पत्थर ना गिरन, ठीक है, बाद च मैनू कढ लूगा कोई। पर आपां क्लासरूम सिचुएशन च ये नहीं अप्लाई कर सकते, ठीक है, चुपचाप है। हुण आवाज़ लई मदद दोगे, देखो आपां क्लासरूम विच हाँ, क्लासरूम विच हाँ तां डेफिनेटली क्लासरूम च टीचर भी होएगा, ठीक है, क्लासरूम च हाँ क्लासरूम च टीचर भी होएगा, तो यह मतलब है मदद लिए आवाज़ मारोंगे, अध्यापक के निर्देश की उड़ीक करोंगे। सो मेरे हिसाब से आह ऑप्शन वधिया है, अध्यापक नूं यह पता हुण लग जाता पता भी हाँ तुहाडे पास तुहाडे लिए सेफ जगह कि है, अध्यापक दे बैठे बैठे बचाओ बचाओ थोड़ी करोगे, तो अध्यापक नूं पता लग जाता तुहाडे पास कि सेफ जगह थोड़े लिए कि है, कि जे थोड़ा जिहा भुचाल आया है उन्होंने यह भी पता थोड़ी बिल्डिंग किड्डी सेफ है, किड्डी उच्ची है, किन्नी मंजिली है, तो आप ग्राउंड च कित्थे क जाके बच सकते हैं। सो तुसीं एज ए स्टूडेंट अध्यापक की गल मनोगे तो ज़्यादा बैटर, मदद की आवाज़ लोगे, किनू कहोगे, टीचर नूं ही करोगे ना, स्कूल चो पब्लिक तो आ, सरपंच तो हुण आण तुरिया, ठीक है, यदा मतलब आवाज़ लैनी है तो अध्यापक उत्थे थोनू जो कह रहे हैं। सो टीचर तुहाडी सुरक्षा लई सब तो रिस्पोंसिबल परसन हुंदा स्कूल विच क्लास विच, सो मेरे हिसाब नाल बैटर ऑप्शन आए, पर अगर किसी दे टीचर ने कोई चेंज लगवाई है देन ओके इट इज़ एनालिटिकल क्वेश्चन, इहदा कोई लिखती पक्का आंसर नहीं होएगा भी मैं कहां नहीं जी मेरा ही ठीक है, कोई दूजा टीचर कहे मेरा ही ठीक है, नहीं इत्थे कोई लड़ाई वाला चक्कर नहीं। सो इट इज़ बैटर ऑप्शन अकॉर्डिंग टू सिचुएशन, ठीक है जी। सो कोई भी टीचर अपने अकॉर्डिंग एनालिसिस कर सकता है, ठीक है, जेडे पक्के ने पक्के ने।
ਬਸਤੀਵਾਦ ਰਾਜ ਦੌਰਾਨ ਭਾਰਤੀ ਦਸਤਕਾਰੀ ਉਦਯੋਗ ਦੇ ਪਤਨ ਲਈ। ਦਸਤਕਾਰੀ ਉਦਯੋਗ ਵੀ ਛੋਟੇ ਉਦਯੋਗ ਸੀ, ਉਹ ਪਤਨ ਕਿਉਂ ਹੋ ਗਏ? ਅੰਗਰੇਜ਼ਾਂ ਨੇ ਕੀ ਕੀਤਾ? ਮਸ਼ੀਨਾਂ ਨਾਲ ਬਣੀਆਂ ਹੋਈਆਂ ਚੀਜ਼ਾਂ ਭਾਰਤ ਲਿਆ, ਬ੍ਰਿਟੇਨ ਤੋਂ ਭਾਰਤ ਵਿੱਚ ਮਸ਼ੀਨ ਨਾਲ ਬਣੀਆਂ ਸਸਤੀਆਂ ਵਸਤੂਆਂ ਆਉਣ ਲੱਗ ਗਈਆਂ। ਟੈਕਸ ਉੱਤੇ ਲੱਗਦਾ ਕੋਈ ਨਹੀਂ ਸੀ, ਸੋ ਆਹ ਆਪਸ਼ਨ 100% ਸ਼ੋਰ ਹੈ ਜੀ, ਸੋ ਇਹਦੇ ਵਿੱਚ ਕੋਈ ਦਿੱਕਤ ਹੈ ਨਹੀਂ ਗੀ। ਠੀਕ ਹੈ ਜੀ, 10 ਡਿਗਰੀ ਨੌਰਥ 10 ਡਿਗਰੀ ਸਾਊਥ, ਠੀਕ ਹੈ, ਵਿਚਕਾਰ ਦਿਖਾਇਆ ਗਿਆ, ਇਹਨੂੰ ਅਸੀਂ ਭੂਮੱਧ ਰੇਖਾ ਕਹਿੰਦੇ ਹਾਂ, ਇਕੁਏਟਰ। ਠੀਕ ਹੈ, ਸੋ ਇਹਦੇ ਵਿੱਚ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ ਗੀ ਤੁਹਾਡੇ ਕੋਲ। ਉਪਨਿਵੇਸ਼ੀ ਕਲੋਨੀਅਲ ਰੂਲ ਕਹਿੰਦੇ ਨੇ, ਜਦੋਂ ਬ੍ਰਿਟਿਸ਼ ਲੋਕਾਂ ਦਾ ਰਾਜ ਸੀ ਤਾਂ ਸਮਾਜਿਕ ਸੁਧਾਰ ਕਿਹੜਾ ਸੀ? ਸਮਾਜਿਕ ਸੁਧਾਰ, ਵੋਟਿੰਗ ਦਾ ਰਾਈਟ, ਸਮਾਜਿਕ ਸਸਾ ਹੈ ਸਾਰਾ, ਸਤੀ ਪ੍ਰਥਾ ਦਾ ਖਾਤਮਾ, ਵੋਟਿੰਗ, ਰੇਲਵੇ ਦੀ ਸਥਾਪਨਾ। ਠੀਕ ਹੈ, ਇਹ ਇਹ ਤੁਸੀਂ ਸਾਰੀ ਤਰ੍ਹਾਂ ਦੀ ਰੈਵੋਲੂਸ਼ਨ ਚਾਹ ਸਕਦਾ, ਬਟ ਸਮਾਜ ਵਿੱਚੋਂ ਸਤੀ ਪ੍ਰਥਾ ਖਤਮ ਕਰਨਾ, ਸੋ ਇਹ ਆਪਸ਼ਨ ਜ਼ਿਆਦਾ ਬੈਟਰ ਹੈਗੀ ਹੈ। ਸੋ ਅੱਗੇ ਦੇਖੋ, ਆਧੁਨਿਕ ਭਾਰਤ ਵਿੱਚ ਕਿਸੇ ਖੇਤਰ ਵਿੱਚ ਲੋਕਾਂ ਦੀ ਗਿਣਤੀ ਉਹਨਾਂ ਦੇ ਕਿੱਤੇ ਬਾਰੇ ਕਿੱਥੋਂ ਪ੍ਰਾਪਤ, ਕਿਹੜੇ ਸਰੋਤ ਤੋਂ? ਸੋ ਜਨਸੰਖਿਆ ਸਰਵੇਖਣਾ ਤੋਂ, ਜਿਵੇਂ ਸਾਡੇ ਸੈਂਸਸ ਹੁੰਦੀ ਹੈ, ਮਰਦਮਸ਼ੁਮਾਰੀ ਹੁੰਦੀ ਹੈ, ਉਹ ਵੀ ਜਨਸੰਖਿਆ ਸਰਵੇਖਣ ਰਿਪੋਰਟ ਹੀ ਹੈ, 10 ਸਾਲਾਂ ਬਾਅਦ ਮਰਦਮਸ਼ੁਮਾਰੀ ਹੁੰਦੀ ਹੈ। ਠੀਕ ਹੈ ਜੀ, ਸੋ ਇਹ ਆਪਸ਼ਨ ਓਕੇ ਹੈ ਬਿਲਕੁਲ ਤੁਹਾਡੇ ਕੋਲ, ਇਹਦੇ ਵਿੱਚ ਕੋਈ ਦਿੱਕਤ ਨਹੀਂ। ਅਗਰ ਤੁਸੀਂ ਇਸ ਮੈਪ ਨੂੰ ਕਲਰਡ ਫਾਰਮ ਵਿੱਚ ਦੇਖਦੇ ਨਾ, ਕਲਰਡ ਫਾਰਮ ਵਿੱਚ ਦਿੱਤਾ, ਸਾਰਾ ਇਹ ਨੀਲਾ ਆ ਜਾਂਦਾ, ਉਹਨੂੰ ਇਹ ਸਾਰਾ ਨੀਲਾ ਪਾਣੀ ਪਾਣੀ ਆ ਜਾਂਦਾ, ਔਰ ਸਾਰੇ ਖੇਤਰ ਲਗਭਗ ਆਹ ਵਾਲਾ, ਲਗਭਗ ਆਹ ਵਾਲਾ, ਇਹ ਸਮੁੰਦਰ ਦੇ ਨੇੜੇ ਨੇ ਤੁਹਾਡੇ ਕੋਲ, ਸਾਰੇ ਪਾਣੀ ਦੇ ਨੇੜੇ। ਠੀਕ ਆ, ਪਰ ਇਹ ਪੈਟਰੋਲੀਅਮ ਵਾਲੇ ਖੇਤਰ ਨੇ, ਕਿਉਂ ਨੋਰਮਲੀ ਸਮੁੰਦਰ ਦੇ ਨੇੜੇ ਥਾਵਾਂ ਤੋਂ ਹੀ ਪੈਟਰੋਲੀਅਮ ਨਿਕਲ ਰਿਹਾ ਹੈ। ਸੋ ਠੀਕ ਹੈ ਜੀ, ਸੋ ਮੇਰਾ ਖਿਆਲ ਹੈ ਬੁੱਕ ਵਿੱਚ ਤੁਹਾਡੀ ਮੈਪ ਹੈਗਾ, ਤੁਸੀਂ ਕਲੀਅਰਲੀ ਮਿਲਾ ਸਕਦੇ ਹੋ ਤੁਹਾਡੇ ਕੋਲ। ਠੀਕ ਹੈ, ਹੁਣ ਦੇਖੋ ਜੀ ਕੀ ਕਹਿ ਰਿਹਾ। ਪਹਿਲੀ ਤਾਂ ਚੀਜ਼ ਹੈ, ਇਹਨੇ ਉਰੇ ਉੜਾ ਅੜਾ ਦਿੱਤਾ ਹੋਇਆ ਹੈਗਾ, ਉੱਧਰ ਐਕਸ ਅਤੇ ਵਾਈ ਦਿੱਤੇ ਹੋਏ ਆ ਤੁਹਾਡੇ ਕੋਲ, ਸੋ ਇਹਦਾ ਮਤਲਬ ਹੈ ਕਿ ਇਹਨੂੰ ਥੋੜ੍ਹੀ ਜਿਹੀ ਟ੍ਰਾਂਸਲੇਸ਼ਨ 'ਚ ਦਿੱਕਤ ਆਉਣੀ ਹੈ, ਕਿ ਇਹਨੂੰ ਪਹਿਲਾਂ ਬੱਚੇ ਨੂੰ ਕਨਫਿਊਜ਼ ਕਰ ਰਹੇ ਹਾਂ ਆਪਾਂ, ਇੱਥੇ ਐਕਸ ਹੈ ਅਤੇ ਇੱਥੇ ਵਾਈ ਹੈ। ਠੀਕ ਹੈ ਜੀ, 1 ਐਕਸ ਹੋ ਗਿਆ, 1 ਵਾਈ ਹੋ ਗਿਆ। ਠੀਕ ਹੈ, ਹੁਣ ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਪਾਸ, ਆਹ ਉਹਦਾ ਕੰਪੈਰੀਜ਼ਨ ਹੈਗਾ ਤੁਹਾਡੇ ਕੋਲ। ਠੀਕ ਹੈ ਜੀ, ਸੋ ਇਹਦੇ ਵਿੱਚ ਜਿਹੜਾ ਹੈਗਾ ਤੁਹਾਡੇ ਪਾਸ, ਮਤਲਬ ਤੁਹਾਡੇ ਕੋਲ ਇੱਥੇ ਹੋਏਗਾ, ਤੁਹਾਡੇ ਕੋਲ ਵੀ ਕੀ ਲਿਖਿਆ ਹੋਇਆ, ਕਿਉਂਕਿ ਮੈਨੂੰ ਲੱਗਦਾ ਮੇਰੀ ਸ਼ੀਟ 'ਚ ਇਹ ਆਇਆ ਨੀਗਾ। ਤੋ ਇਹ ਹੈਗਾ ਖੇਤੀ ਦੀ ਕਿਸਮ, ਹੈ ਨਾ, ਇੱਥੇ ਖੇਤੀ ਦੀ ਕਿਸਮ ਲਿਖਿਆ ਹੋਇਆ, ਖੇਤੀ ਦੀ ਕਿਸਮ। ਠੀਕ ਹੈ, ਤੋ ਉਹ ਸਕੈਨ ਨਹੀਂ ਹੋਇਆ ਜੀ। ਉਹ ਤੋਂ ਬਾਅਦ ਹੈਗਾ ਹੈ ਜੋੜਾਂ ਦਾ ਆਕਾਰ, ਮਤਲਬ ਇੱਥੇ ਆਕਾਰ ਹੈਗਾ ਵੀ ਕਿੰਨਾ ਆਕਾਰ ਹੈ ਤੁਹਾਡੇ ਪਾਸ। ਠੀਕ ਹੈ, ਇੱਥੇ ਮਸ਼ੀਨਰੀ ਹੈਗੀ ਹੈ, ਮਸ਼ੀਨਰੀ ਤੋਂ, ਮਸ਼ੀਨਰੀ ਤੋਂ ਅੱਗੇ ਹੈਗੀ ਹੈ ਪੂੰਜੀ। ਠੀਕ ਹੈ ਜੀ, ਸੋ ਇਹ ਚੀਜ਼ ਹੈ, ਔਰ ਐਕਸ ਔਰ ਵਾਈ ਦੇ ਬਾਰੇ ਆਪਾਂ ਨੂੰ ਕਿਹਾ ਗਿਆ ਹੈਗਾ ਤੁਹਾਡੇ ਕੋਲ। ਤੋ ਇੱਥੇ ਆਪਸ਼ਨਾਂ ਕੀ ਦਿੱਤੀਆਂ? 1 ਗੁਜਾਰੇਬੰਦੀ ਖੇਤੀ ਦਿੱਤੀ ਹੋਈ ਹੈ ਜੀ, 1 ਵਪਾਰਕ ਖੇਤੀ ਦਿੱਤੀ ਹੋਈ ਹੈ ਤੁਹਾਡੇ ਕੋਲ। ਠੀਕ ਹੈ ਜੀ, ਵਪਾਰਕ ਜਿਹੜੀ ਹੈਗੀ ਹੈ ਤੁਹਾਡੇ ਪਾਸ, ਉਹ ਹਮੇਸ਼ਾ ਕਮਰਸ਼ੀਅਲ ਆਸਪੈਕਟ ਦੇਖ ਰਹੀ ਹੈ, ਗੁਜਾਰੇਬੰਦੀ ਹੈ ਤੁਹਾਡੇ ਪਾਸ। ਹੁਣ ਜਿਹੜੇ ਕਿਸਾਨਾਂ ਦੇ ਬਿੱਲਾਂ ਦਾ ਰੌਲਾ ਪੈ ਰਿਹਾ, ਉਹ ਵੀ ਤਾਂ ਹੀ ਹੈ, ਆਪਾਂ ਕਿਸ ਤਰਫ ਜਾ ਰਹੇ ਹਾਂ ਆਪਾਂ ਵਪਾਰ। ਦੇਖੋ ਇਹਦੇ ਵਿੱਚ ਕੀ ਹੈ, ਪੈਸੇ ਵੱਡੇ ਲੱਗ ਰਹੇ ਨੇ, ਇਹਦੇ ਵਿੱਚ ਪੈਸਾ ਛੋਟਾ ਲੱਗ ਰਿਹਾ, ਇਹਦੇ ਵਿੱਚ ਵਿਕਸਿਤ ਮਸ਼ੀਨਰੀ ਬੜੀ ਐਨ ਵਿਕਸਿਤ ਹੈ ਤੁਹਾਡੇ ਪਾਸ, ਇਹ 'ਚ ਪਰੰਪਰਾਗਤ ਤਰੀਕੇ ਨੇ, ਇਹ 'ਚ ਪੂੰਜੀ ਬਹੁਤ ਜ਼ਿਆਦਾ ਲੱਗਦੀ। ਆਹੀ ਤਾਂ ਚੀਜ਼ ਕਰ ਰਹੀ ਹੈ ਗੌਰਮੈਂਟ, ਬਈ ਤੁਹਾਡੇ ਪਾਸ ਵੀ ਜਿਹੜਾ ਹੈਗਾ, ਜਿਹਦੇ ਵੱਡੀ ਪੂੰਜੀ ਲਾ ਸਕਦੇ ਨੇ ਉਹ ਲਾ ਲੈਣ, ਅਤੇ ਜਿਹੜਾ ਹੈਗਾ ਇਹ ਵਾਲਿਆਂ ਨੂੰ ਆਪਾਂ ਰਿਪਲੇਸ ਕਰ ਦਈਏ। ਠੀਕ ਹੈ, ਸੋ ਇੱਧਰ ਸਭ ਕੁਝ ਵੱਡਾ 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 ਹੈ, ਤਾਂ ਇਹਨਾਂ ਗੁਜ਼ਾਰਾ ਥੋੜ੍ਹੀ ਹੁੰਦਾ, ਇਹ ਤਾਂ ਕਮਰਸ਼ੀਅਲ ਖੇਤੀ, ਇਹਨਾਂ ਤਾਂ ਪੈਸੇ ਕਮਾ ਹੁੰਦੇ ਨੇ, ਇਹਦਾ ਮਤਲਬ ਜੇ ਤੁਸੀਂ ਉੜੇ ਨੂੰ ਐਕਸ ਮੰਨੋ ਤਾਂ ਗੁਜ਼ਾਰੇਬੰਦੀ ਤਾਂ ਨਹੀਂ ਹੋ ਸਕਦਾ, ਇਹ ਗੁਜ਼ਾਰਾ ਥੋੜ੍ਹੀ ਹੋਣਾ ਇੰਨੀ ਚੀਜ਼ ਨਾਲ, ਇੱਥੇ ਇਹਨਾਂ ਦਾ ਪੈਸੇ ਕਮਾ ਹੋਣੇ, ਪੁਰਾਤਨ ਵੀ ਨਹੀਂ ਹੋ ਸਕਦੀ ਗੁਜ਼ਾਰੇਬੰਦੀ, ਤਾਂ ਵਪਾਰਕ ਹੀ ਹੋਊਗੀ, ਅਤੇ ਇੱਧਰ ਛੋਟਾ ਹੈ। ਠੀਕ ਹੈ, ਪੂਰੇ ਔਜ਼ਾਰ ਵੀ ਨਹੀਂ ਹੈਗੇ, ਜਿਵੇਂ ਪੂੰਜੀ ਵੀ ਥੋੜ੍ਹੀ ਹੈ, ਗਰੀਬ ਕਿਸਾਨ ਹੈ, ਤਾਂ ਇਹ ਗੁਜ਼ਾਰੇਬੰਦੀ ਹੋਊਗੀ, ਸੋ ਇਹ ਆਪਸ਼ਨ ਥੋੜ੍ਹੀ ਬੈਟਰ ਆਪਸ਼ਨ ਹੈ ਜੀ। ਇੱਧਰ ਇੰਡਸਟਰੀਲਿਸਟ ਆ ਰਿਹਾ ਹੈ, ਇੱਧਰਲੇ ਪਾਸੇ ਤੁਹਾਡੇ ਕੋਲ ਆਮ ਬੰਦਾ ਆ ਰਿਹਾ ਤੁਹਾਡੇ ਪਾਸ, ਤਾਂ ਇਹਨੇ ਵਿਕਾਸਸ਼ੀਲ ਦੇਸ਼ ਕਿਹਾ, ਚਲੋ ਵਿਕਾਸਸ਼ੀਲ ਦੇਸ਼ ਜਿਹੜੇ ਡਿਵੈਲਪਿੰਗ ਨੇਸ਼ਨਸ ਨੇ, ਹਜੇ ਡਿਵੈਲਪਮੈਂਟ ਹੋਈ ਨਹੀਂ ਪੂਰੀ। ਹੇਠ ਲਿਖਿਆਂ ਵਿੱਚੋਂ ਕਿਹੜਾ ਕੰਮ ਸਿਰਫ ਸਰਕਾਰ ਦਾ ਹੈ? ਦੇਖੋ ਅਗਰ ਆਪਾਂ ਇਸ ਕੁਐਸਚਨ ਦੀ ਗੱਲ ਕਰੀਏ, ਸਿੱਖਿਆ ਪ੍ਰਾਈਵੇਟ ਵੀ ਕਰਦੇ ਨੇ, LPG ਪ੍ਰਾਈਵੇਟ ਵੀ ਸਪਲਾਈ ਹੈ, ਪੈਟਰੋਲ ਪੰਪ ਦੀ ਰਿਲਾਇੰਸ ਦੇ ਪੈਟਰੋਲ ਪੰਪ ਜਿਹੜੇ ਰਿਲਾਇੰਸ ਦੀਆਂ ਰਿਫਾਇਨਰੀਜ਼ ਨੇ ਪ੍ਰਾਈਵੇਟ ਹੈ, ਇੱਥੇ ਵੀ ਰਿਲਾਇੰਸ ਦੀਆਂ ਰਿਫਾਇਨਰੀਜ਼ LPG ਕਰਦੀਆਂ ਨੇ, ਪ੍ਰਾਈਵੇਟ ਨੇ। ਸੋ ਰੇਲ ਗੱਡੀਆਂ ਚਲਾਉਣਾ ਹਲੇ ਤੱਕ ਆਪਸ਼ਨ ਠੀਕ ਹੈ, ਪਰ ਇੰਡੀਆ ਵਿੱਚ ਹੁਣ ਰੇਲ ਗੱਡੀਆਂ ਦੀ ਨੂੰ ਵੀ ਸਰਕਾਰ ਨੇ ਕਮਰਸ਼ਲਾਈਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਇਟ ਮੀਨਸ ਵੀ ਜਿਹੜਾ ਹੈਗਾ, ਕੱਲ੍ਹ ਨੂੰ ਇਹ ਆਪਸ਼ਨ ਵੀ ਤੁਹਾਨੂੰ ਗਲਤ ਲੱਗਣ ਲੱਗ ਜੂ, ਵੀ ਰੇਲ ਗੱਡੀਆਂ ਵੀ, ਕਿਉਂਕਿ ਕੁਝ ਸਟੇਸ਼ਨ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤੇ ਨੇ ਸਰਕਾਰ ਨੇ, ਬਟ ਕੁਐਸਚਨ ਆਪਾਂ ਪੇਪਰ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਚੀਜ਼ ਆਪਸ਼ਨ ਤੁਹਾਡੀ ਸਹੀ ਹੈ। ਠੀਕ ਹੈ ਜੀ, ਸੋ ਮੈਂ ਪੂਰਾ ਐਨਾਲਿਸਿਸ ਕਰ ਰਿਹਾ ਜੀ ਤੁਹਾਡੇ ਕੋਲ ਹਰ ਕੁਐਸਚਨ ਦਾ, ਸੋ ਧਿਆਨ ਨਾਲ ਦੇਖਣਾ, ਤੁਹਾਡੇ ਕੋਲ ਸਿਰਫ ਆਂਸਰ ਨਹੀਂ ਟਿਕ ਲਾ ਰਿਹਾ, ਪ੍ਰੋਪਰ ਉਹਦਾ ਐਨਾਲਿਸਿਸ ਕਰਕੇ ਤੁਹਾਨੂੰ ਆਂਸਰ ਦੇ ਰਿਹਾ ਵਾਂ ਤੁਹਾਡੇ ਕੋਲ। ਠੀਕ ਹੈ ਜੀ, ਸੋ ਭਾਰਤ ਸਰਕਾਰ ਨੇ ਔਰਤਾਂ ਨੂੰ ਲੜਾਕੂ ਜਹਾਜ਼ ਉਡਾਉਣ ਦੀ ਆਜ਼ਾਦੀ ਦੇ ਦਿੱਤੀ ਹੈ।
ਠੀਕ ਹੈ ਜੀ। ਸੋ ਰੱਖਿਆ ਖੇਤਰਾਂ ਵਿੱਚ ਬਰਾਬਰ ਦੇ ਮੌਕੇ, ਮਨੁੱਖੀ ਸ਼ਕਤੀ ਦੀ ਘਾਟ, ਆਰਥਿਕ ਕਮਜ਼ੋਰ ਨੌਜਵਾਨ ਔਰਤਾਂ ਨੂੰ ਰੱਖਿਆ ਉਤਸ਼ਾਹਿਤ ਕਰਨਾ ਨਹੀਂ। ਉਤਸ਼ਾਹਿਤ ਤਾਂ ਆਪਾਂ ਇਨਸੈਂਟਿਵਸ ਦੇ ਕੇ ਵੀ ਕਰ ਸਕਦੇ ਹਾਂ, ਪਰ ਇੱਥੇ ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ ਬਰਾਬਰ ਮੌਕੇ। ਠੀਕ ਹੈ ਜੀ। ਸੋ ਇਹ ਆਪਸ਼ਨ ਹੈਗੀ ਹੈ ਤੁਹਾਡੇ ਕੋਲ। ਮੰਨ ਲਓ ਤੁਹਾਡੇ ਪਿਤਾ ਜੀ ਨੇ 2 ਮਹੀਨੇ ਪਹਿਲਾਂ ਬਿਜਲੀ ਦੇ ਕੁਨੈਕਸ਼ਨ ਦੀ ਅਰਜ਼ੀ ਦਿੱਤੀ ਸੀ, ਪਰ ਬਿਜਲੀ ਵਿਭਾਗ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਫਿਰ ਅਸੀਂ ਰਾਈਟ ਟੂ ਇਨਫੋਰਮੇਸ਼ਨ ਹੁੰਦਾ ਜੀ, ਰਾਈਟ ਟੂ ਇਨਫੋਰਮੇਸ਼ਨ RTI, ਇਹਦੀ ਐਪਲੀਕੇਸ਼ਨ ਲਾ ਸਕਦੇ ਹਾਂ। ਸੂਚਨਾ ਦਾ ਅਧਿਕਾਰ ਕਹਿੰਦੇ ਹਨ ਰਾਈਟ ਟੂ ਇਨਫੋਰਮੇਸ਼ਨ। ਅੱਗੇ ਦੇਖੋ ਜੀ ਕੀ ਹੈ, ਇਹ ਥੋੜ੍ਹੇ ਫਿੱਕੇ ਫਿੱਕੇ ਨੇ ਜੀ ਤੁਹਾਡੇ ਪਾਸ। ਇਹ ਜਿਹੜਾ ਹੈਗਾ, ਇਹ ਕਹਿੰਦਾ ਬਈ, ਆਪਾਂ ਅਗਰ ਕੁਐਸਚਨ ਦੇਖੀਏ, ਤੁਸੀਂ ਧਿਆਨ ਨਾਲ ਫੋਟਾ ਰੱਖ ਕੇ ਦੇਖ ਲਿਓ। ਕਹਿੰਦਾ 2011 ਦੀ ਮਰਦਮਸ਼ੁਮਾਰੀ ਲੱਖਾਂ 'ਚ ਆਬਾਦੀ ਇੰਨੀ ਹੈ, ਅਤੇ ਕਿਹੜਾ ਚਿੱਤਰ ਇਹਨੂੰ ਸਹੀ ਦਰਸਾਉਂਦਾ ਹੈ? ਇਹ ਲਗਭਗ 604 ਲੱਖਾਂ ਵਿੱਚ ਹੈ ਜੀ, ਗੁਣਾ ਲੱਖ ਹੋਣਾ ਹੈ ਤੁਹਾਡੇ ਕੋਲ। ਸੋ ਇੱਧਰ ਵੀ ਲੱਖਾਂ ਵਿੱਚ ਹੈ, ਅਤੇ ਲਗਭਗ ਜੇ ਦੇਖੋ 4, 5, 6 ਆ ਲਗਭਗ 6 'ਤੇ ਚੱਲ ਰਿਹਾ ਇਹ ਗੁਜਰਾਤ। ਇੱਥੇ ਗੁਜਰਾਤ ਬਹੁਤ ਛੋਟਾ, ਬਹੁਤ ਛੋਟਾ, ਬਹੁਤ ਛੋਟਾ, ਅਤੇ ਲਗਭਗ 6 'ਤੇ ਚੱਲ ਰਿਹਾ, ਤਾਂ ਤੁਹਾਨੂੰ ਗੈਸ ਲੱਗ ਜਾਂਦਾ ਵੀ ਸਭ ਤੋਂ ਵੱਡੀ ਬਿਲਡਿੰਗ ਗੁਜਰਾਤ ਦੀ ਹੈ। ਦੇਖੋ ਤੁੱਕਾ ਵੀ ਮਾਰਨਾ ਹੋਵੇ, ਇੱਧਰ ਦੇਖੋ 604 ਨੰਬਰ ਹੈ, ਸਭ ਤੋਂ ਵੱਡੀ ਬਿਲਡਿੰਗ ਗੁਜਰਾਤ ਦੀ ਚਾਹੀਦੀ ਹੈ। ਮੈਂ ਤਾਂ ਪੜ੍ਹਦਾ ਹੀ ਹਾਂ, ਮੈਚ ਵੀ ਮੈਂ ਕਰਾਇਆ। ਸਭ ਤੋਂ ਵੱਡੀ ਬਿਲਡਿੰਗ ਗੁਜਰਾਤ ਦੀ ਹੈ। ਗੋਇਰਾ ਪਹਿਲੇ ਨੰਬਰ 'ਤੇ ਸਭ ਤੋਂ ਵੱਡੀ ਬਿਲਡਿੰਗ ਕਿਹੜੀ? ਆਹ ਸਭ ਤੋਂ ਆਹ ਬਿਲਡਿੰਗ ਛੋਟੀ ਜੀ, ਆਹ ਬਿਲਡਿੰਗ ਛੋਟੀ ਜੀ, ਆਹ ਬਿਲਡਿੰਗ ਛੋਟੀ ਜੀ। ਇਹਦੇ ਫੋਰ ਆਂਸਰ ਆ, ਚਾਹੇ ਕਲੀਅਰ ਹੈ ਚਾਹੇ ਨਹੀਂ ਹੈ। ਠੀਕ ਹੈ ਜੀ। ਸੋ ਮੇਰਾ ਖਿਆਲ ਹੈ ਤੁਹਾਨੂੰ ਕੁਐਸਚਨ ਸਮਝ ਆ ਗਿਆ, ਮੈਥਮੈਟਿਕਲੀ ਸਮਝ ਆ ਗਿਆ ਇਹ ਤਾਂ ਕੁਐਸਚਨ। ਠੀਕ ਹੈ ਜੀ। ਸੋ ਜਿਹੜਾ ਹੈਗਾ ਤੁਹਾਡੇ ਕੋਲ, ਵਿਧਾਨ ਸਭਾ ਚੋਣਾਂ ਕਰਾਉਣ ਲਈ ਹਰ ਰਾਜ ਵਿੱਚ ਵੱਖ ਵੱਖ ਖੇਤਰਾਂ 'ਚ ਵੰਡਿਆ ਜਾਂਦਾ ਹੈ, ਕੌਨਸਟੀਚੁਐਂਸੀ ਕਹਿੰਦੇ ਆਪਾਂ ਇਹਨੂੰ, ਕੌਨਸਟੀਚੁਐਂਸੀ। ਠੀਕ ਹੈ, ਅਤੇ ਆਪਾਂ ਪੰਜਾਬੀ 'ਚ ਤਾਂ ਹਲਕਾ ਹੀ ਕਹਾਂਗੇ ਤੁਹਾਡੇ ਕੋਲ। ਠੀਕ ਹੈ, ਠੀਕ ਹੈ ਜੀ। ਸੋ ਇਹ ਹਲਕਾ ਜਿਹੜਾ ਹੈਗਾ ਤੁਹਾਡੇ ਕੋਲ, ਦੇਖੋ ਜੇ ਤੁਹਾਡੀ ਤੁਸੀਂ ਵੋਟਾਂ ਦੀਆਂ ਸਲਿੱਪਾਂ ਦੇਖੀਆਂ ਹਨ, ਤਾਂ ਉੱਥੇ ਲਿਖਿਆ ਹੁੰਦਾ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ, ਵਿਧਾਨ ਸਭਾ ਹਲਕਾ ਉੱਤਰੀ। ਠੀਕ ਹੈ, ਤਾਂ ਇਹ ਚੀਜ਼ਾਂ ਜਿਹੜੀਆਂ ਹਲਕਾ ਲਿਖਿਆ ਹੁੰਦਾ, ਸੋ ਹਲਕਾ ਆਊਗਾ। ਲੋਕਤੰਤਰ ਵਿੱਚ ਮੀਡੀਆ, ਮੀਡੀਆ ਸਾਡੇ ਕੋਲ ਇੱਕ ਤਾਂ ਦੇਖੋ ਸਾਡੇ ਕੋਲ ਇਲੈਕਟ੍ਰੋਨਿਕ ਮੀਡੀਆ ਹੈ। ਠੀਕ ਹੈ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਕੀ ਆ ਜਾਂਦਾ? ਸਾਰੇ TV ਚੈਨਲ, ਹੈ ਨਾ। ਦੂਜਾ ਜਿਹੜਾ ਮੀਡੀਆ ਹੈ ਉਹ ਪ੍ਰਿੰਟ ਮੀਡੀਆ ਹੈ ਤੁਹਾਡੇ ਕੋਲ। ਪ੍ਰਿੰਟ ਮੀਡੀਆ ਤੁਹਾਡੇ ਨਿਊਜ਼ਪੇਪਰ ਆ ਜਾਂਦੇ ਆ, ਔਰ ਇਹਨਾਂ ਦਾ ਕੰਮ ਜਿਹੜਾ ਹੁੰਦਾ ਤੁਹਾਨੂੰ ਸਾਰੀ ਸਹੀ ਪਿਕਚਰ ਦੁਨੀਆ ਦੀ ਪੇਸ਼ ਕਰਨਾ ਹੁੰਦਾ। ਠੀਕ ਹੈ, ਬਟ ਇਹ ਕਰ ਨਹੀਂ ਰਹੇ ਹੈਗੇ। ਠੀਕ ਹੈ, ਕਰ ਨਹੀਂ ਰਹੇ ਹੈਗੇ। ਇਹ ਚੀਜ਼ ਤੁਸੀਂ ਦੇਖ ਰਹੇ ਹੋ, ਤੁਹਾਡੇ ਪਾਸ ਸਭ ਝੂਠੀਆਂ ਖਬਰਾਂ ਅਤੇ ਸਾਰਾ ਕੁਝ ਹੈ, ਬਟ ਇਹਦਾ ਕੰਮ ਹੁੰਦਾ ਦੇਸ਼ ਵਿੱਚ ਵਾਪਰ ਰਹੀਆਂ ਘਟਨਾਵਾਂ ਬਾਰੇ ਜਾਣਕਾਰੀ ਅਸਲੀ ਢੰਗ ਨਾਲ ਪ੍ਰੋਵਾਈਡ ਕਰਨਾ, ਬਟ ਦੇ ਆਰ ਨੋਟ ਪ੍ਰੋਵਾਈਡਿੰਗ। ਠੀਕ ਹੈ ਜੀ। ਸੋ ਅੱਗੇ ਆ ਗਿਆ, ਇੱਕ ਕਿਸਾਨ ਨੇ 3000 ਰੁਪਏ ਖਰਚ ਕੇ ਉਸ ਫਸਲ ਵਪਾਰੀ ਕੋਲ 4000 ਦੀ ਵੇਚ ਦਿੱਤੀ। ਦੇਖੋ 3000 ਖਰਚ ਕੇ 4000 ਦੀ ਵੇਚ ਦਿੱਤੀ, ਸਿਰਫ 1000 ਰੁਪਇਆ ਪ੍ਰੋਫਿਟ ਹੋਇਆ ਤੁਹਾਡੇ ਕੋਲ। ਠੀਕ ਹੈ ਜੀ। ਵਪਾਰੀ ਨੇ ਟਮਾਟਰ, ਹੈ ਨਾ, ਇੱਕ ਕਿਸਾਨ ਨੇ ਟਮਾਟਰ ਦੀ ਕਾਸ਼ਤ, ਦੇਖੋ ਟਮਾਟਰ ਦੀ ਕਾਸ਼ਤ ਹੁਣ ਮੰਨ ਲਓ ਚੱਲਦਾ ਪਿਆ ਤੁਹਾਡੇ ਕੋਲ, ਆਪਣੇ ਕੋਲ ਅਕਤੂਬਰ ਚੱਲ ਰਿਹਾ, ਮੈਂ ਅੱਜ ਕੱਲ੍ਹ ਟਮਾਟਰ ਬੀਜੇ ਨੇ, ਸਮਝ ਲਓ। ਠੀਕ ਹੈ ਜੀ, ਬੀਜੇ ਵੀ ਨੇ, ਤਾਂ ਇਹ ਜਦੋਂ ਟਮਾਟਰ ਬੀਜੇ ਨੇ ਤਾਂ ਮੈਨੂੰ 3 ਮਹੀਨੇ ਘੱਟੋ ਘੱਟ, 3 ਨਹੀਂ ਤਾਂ ਤੁਸੀਂ 2 ਮਹੀਨੇ ਤਾਂ ਲਾਓ ਅੱਛੀ ਫਸਲ ਲੈਣ ਲਈ, 2-2.5 ਮਹੀਨੇ। 2-2.5 ਮਹੀਨੇ ਮੈਂ ਕੰਮ ਵੀ ਕੀਤਾ, 3000 ਰੁਪਏ ਲੈ ਕੇ ਸਿਰਫ 4000। ਵਪਾਰੀ ਨੇ ਕੀ ਕੀਤਾ? ਵਪਾਰੀ ਨੇ 4 ਤੁਹਾਨੂੰ ਦਿੱਤੇ ਅਤੇ 3000 ਤਾਂ 7 'ਤੇ ਵਪਾਰੀ ਨੇ ਵੇਚਤੇ। ਇਹਦਾ ਮਤਲਬ ਵਪਾਰੀ ਜਿਹੜਾ, ਉਹ ਤਾਂ ਇੱਕ ਦਿਨ 'ਚ ਜਿੱਦਾਂ ਤੁਸੀਂ ਮਾਲ ਸਿੱਟਿਆ ਉਸੇ ਦਿਨ 3000 ਕਮਾ ਗਿਆ। ਫਿਰ ਕਿਸਾਨ ਤਾਂ ਫਿਰ ਤਾਂ ਹੀ ਮਾਰਿਆ ਜਾਂਦਾ ਨਾ ਤੁਹਾਡੇ ਕੋਲ, ਕਿਸਾਨ ਨੂੰ ਇਸੇ ਕਰਕੇ ਧੱਕਾ ਹੁੰਦਾ। ਸੋ ਸਬਜ਼ੀ ਵਪਾਰੀ ਵੱਧ ਲਾਭ ਲੈ ਗਿਆ, ਇਸੇ ਚੀਜ਼ ਦਾ ਤਾਂ ਸਾਰਾ ਰੌਲਾ ਹੈਗਾ ਜੀ ਤੁਹਾਡੇ ਕੋਲ। ਸੋ ਸਬਜ਼ੀ ਵਪਾਰੀ ਜਿਹੜਾ ਹੈਗਾ ਤੁਹਾਡਾ ਵੱਧ ਲਾਭ ਲੈ ਜੂਗਾ ਤੁਹਾਡੇ ਕੋਲ। ਠੀਕ ਹੈ ਜੀ। ਸੋ ਮੇਰਾ ਖਿਆਲ ਹੈ ਜੀ ਆਪਾਂ ਨੇ ਸਹੀ ਸਲਾਮਤ ਢੰਗ ਨਾਲ ਜਿਹੜੇ ਹੈਗੇ ਨੇ ਤੁਹਾਡੇ ਕੋਲ ਟਿਕ ਕਰ ਲਏ ਤੁਹਾਡੇ ਕੋਲ। ਸੋ ਚੈੱਕ ਕਰ ਲਈਏ ਜੀ, ਕੋਈ ਰਹਿ ਤਾਂ ਨਹੀਂ ਗਿਆ ਉੱਪਰੋਂ। ਸੋ ਮੇਰਾ ਖਿਆਲ ਹੈ ਜੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਵੈਸੇ ਮੈਂ ਧਿਆਨ ਨਾਲ ਹੀ ਕੀਤੇ ਨੇ। ਤੋ ਪਹਿਲਾ ਐਨਾਲੈਟਿਕਸ ਸੀ, ਦੂਜੇ ਦਾ ਪਹਿਲਾ ਆਂਸਰ, ਤੀਜਾ ਭੂਮੱਧ ਰੇਖਾ, ਚੌਥਾ ਵੀ ਡਿਸਕਸ ਕਰ ਲਿਆ, ਪੰਜਵਾਂ ਵੀ ਕਰ ਲਿਆ, 6ਵੇਂ 'ਤੇ ਪੈਟਰੋਲੀਅਮ ਵੀ ਕਰ ਲਿਆ ਤੁਹਾਡੇ ਕੋਲ। ਠੀਕ ਹੈ ਜੀ। ਸੋ ਜਿਹੜਾ ਹੈਗਾ 7ਵੇਂ ਨੰਬਰ 'ਤੇ ਆਪਾਂ ਨੇ ਖੇਤੀ ਤਾਂ ਵਧੀਆ ਢੰਗ ਨਾਲ ਡਿਸਕਸ ਕਰ ਲਈ, ਰੇਲ ਗੱਡੀਆਂ ਵੀ ਕਰ ਲਈਆਂ, ਰੱਖਿਆ ਸੇਵਾਵਾਂ ਵਾਲਾ ਵੀ ਕਰ ਲਿਆ, ਤਾਂ ਉਹ ਵੀ ਹੋ ਗਿਆ, ਗੁਜਰਾਤ ਵੀ ਹੋ ਗਿਆ। ਠੀਕ ਹੈ ਜੀ, ਸਾਰੇ ਹੋ ਗਏ। ਸੋ ਕਈ ਵਾਰ ਬਾਅਦ 'ਚ ਕਮੈਂਟ 'ਚ ਬੱਚਾ ਲਿਖਦਾ ਵੀ ਜੇ ਨਹੀਂ ਹੈ, ਸੋ ਇੱਕ ਵਾਰ ਦੇਖ ਲਿਆ ਮੈਂ ਕਿਹਾ। ਸੋ ਜਿਹੜਾ ਹੈਗਾ ਤੁਹਾਡੇ ਕੋਲ ਦੇਸ਼ ਵਿੱਚ ਵਾਪਰ ਰਹੀਆਂ ਘਟਨਾਵਾਂ, ਤਾਂ ਵਪਾਰੀ ਨੂੰ ਲਾਭ ਮਿਲਿਆ ਜੀ। ਠੀਕ ਹੈ, ਉਸ ਤੋਂ ਬਾਅਦ ਇਹ ਵਾਲਾ ਪੋਰਸ਼ਨ ਕਿਹੜਾ ਹੈ? ਸੋ ਇਹ ਚਾਵਲ ਵਾਲੀ ਬੈਲਟ ਹੈ ਜੀ ਤੁਹਾਡੇ ਕੋਲ। ਆਹ ਪੋਰਸ਼ਨ ਤਾਂ ਪੱਕਾ ਹੈ, ਉੱਤੇ ਥੋੜ੍ਹੀ ਜਿਹੀ ਕਣਕ ਬਣ ਜਾਂਦੀ ਹੈ, ਮਤਲਬ ਇੱਥੇ ਆਹ ਪੋਰਸ਼ਨ 'ਚ ਤਾਂ ਪੱਕਾ ਵੀ ਚਾਵਲ ਤੁਹਾਨੂੰ ਮਿਲਣਗੇ ਹੀ ਮਿਲਣਗੇ। ਥੋੜ੍ਹੀ ਜਿਹੀ ਬੈਲਟ ਕਣਕ ਵਾਲੀ ਵੀ, ਪਰ ਇਹ ਬਲੈਕ ਜ਼ਿਆਦਾ ਹੋਈ ਹੋਈ, ਕੋਈ ਗੱਲ ਨਹੀਂ, ਫਿਰ ਤੁਸੀਂ ਜਿਹੜਾ ਹੈਗਾ ਚਾਵਲ ਟਿਕ ਕਰ ਦੇਣਾ ਹੈਗਾ ਤੁਹਾਡੇ ਕੋਲ। ਠੀਕ ਹੈ ਜੀ। ਸੋ ਜਿਹੜਾ ਹੈਗਾ ਤੁਹਾਡੇ ਕੋਲ, ਮਤਲਬ ਜੇ ਤੁਸੀਂ ਕਲੀਅਰਲੀ ਕਰੋਗੇ ਨਾ, ਤਾਂ ਤੁਹਾਡੀ ਬੁੱਕ ਦੇ ਵਿੱਚ ਤੁਸੀਂ ਮੈਪ ਦੇਖਣਾ ਤੁਹਾਡੇ ਕੋਲ ਜਿਹੜਾ ਹੈਗਾ ਹੈ, ਮੁੱਖ ਫਸਲਾਂ ਵਾਲਾ ਲੈਸਨ ਹੈਗਾ ਜਿਹੜਾ ਤੁਹਾਡੇ ਕੋਲ, ਉਹ 'ਚ ਦੇਖੋਗੇ ਤਾਂ ਤੁਸੀਂ ਜਿਹੜਾ ਹੈਗਾ ਹੈ
ਬਈ ਕਿਸ ਪੋਰਸ਼ਨ ਦੇ ਵਿੱਚ ਚਾਵਲ ਦੇਖੋਗੇ ਤਾਂ ਪੋਰਸ਼ਨ ਜਿਹੜਾ ਹੈਗਾ ਸੋ ਕਾਲੀ ਨੂੰ ਕਾਲੀ ਮਿੱਟੀ ਨਾ ਸਮਝ ਲੈਣਾ ਜੀ, ਤੁਹਾਡੇ ਕੋਲ ਆ ਪੋਰਸ਼ਨ ਤੁਹਾਨੂੰ ਚਾਵਲ ਵਾਲਾ ਹੀ ਮਿਲਣਾ ਹੈਗਾ, ਤਾਂ ਕੁਝ ਪੋਰਸ਼ਨ 'ਚ ਕਣਕ ਮਿਲੂਗੀ, ਤਾਂ ਮਤਲਬ ਤੁਸੀਂ ਸਾਰਾ ਕਣਕ ਵੀ ਨਹੀਂ ਕਹਿ ਸਕਦੇ ਤੁਹਾਡੇ ਕੋਲ ਅਤੇ ਸਾਰਾ ਚਾਵਲ ਵੀ ਨਹੀਂ ਕਹਿ ਸਕਦੇ ਹੈਗੇ, ਸੋ ਆਪਣੇ ਬੁੱਕ 'ਚ ਦੇਖਣਾ ਤੁਹਾਡੇ ਕੋਲ ਜਿਹੜਾ ਹੈਗਾ ਇਹ 45 ਪੇਜ ਦੇ ਉੱਤੇ ਹੈਗਾ ਤੁਹਾਡੇ ਕੋਲ। ਸੋ ਮੈਂ ਚਾਵਲ ਲਾਤਾ ਜੀ ਕਲੀਅਰਲੀ, ਜਾਂ ਤਾਂ ਸ਼ੇਡਿੰਗ 'ਚ ਦਿੱਕਤ ਹੋਊਗੀ ਕਿਤੇ ਜ਼ਰੂਰ ਦੇਖ ਲੈਣਾ ਤੁਹਾਡੇ ਕੋਲ, ਠੀਕ ਹੈ। हाँ इन्ना जरूर है भी जे आप कही भी कणक भी हो सकती है, दैन थोड़े को जोड़ा हैगा है, आप देखिए कि कणक भी हो सकती है, फिर थोड़ा कपाह भी देखनी पैनी है भी कपाह हो सकती है कि नहीं हो सकती, ठीक है जी। सो वो अकॉर्डिंग जोड़ा हैगा है, तुसी अपना टिक कर लियो, ठीक है। ऐसी पॉसीबिलिटी भी है थोड़े को भी तुसी जोड़ा हैगा है भाई सारा पोर्शन चैक करो तो थोड़े को जोड़ा हैगा है कपाह वाला एरिया भी थोड़ा आ जाए थोड़े को, ठीक है जी। तो ठीक है जी, सो जिहड़ा हैगा तुहाडे कोल ये पोर्शन तुहाडे कोल इत्थे तक हो गया जी तुहाडे कोल, ठीक है जी। सो ए वाली ऑप्शन दे विच कणक भी है तुहाडे कोल, ठीक है जी, कणक भी है ते चावल भी हैगे आ तुहाडे कोल, ठीक है। सो तुसी इत्थे तक ही कर लो जी, ये मैप जिहड़ा है ना उरों क्लीयर नहीं है तुहाडे कोल। सो मैं बुक देख के ना अगले लैक्चर दे विच तुहाडे कोल इत्थों ही स्टार्ट करूँगा, तुहाडे कोल थोड़ा जिहा इहदी मतलब या मेरी स्कैन करन 'च दिक्कत आ गई, ठीक है। सो इत्थे ही मैं फिनिश कर दिंदा वा ये वाली चीज़ जिहड़ी है, क्योंकि डेफिनेटली आह पोर्शन कणक है, इत्थे तुहानूं कणक भी मिलेगी तुहाडे कोल, ठीक है। आह पोर्शन शेडड है कि नहीं है, ये स्कैनिंग च देखना कि मेरी शीट च आया कि नहीं। सो इत्थे तक ही मैं फिनिश करदा वा जी तुहाडे कोल, इस क्वेश्चन तो आपां नैक्सट लैक्चर डिस्कस करांगे कि इहनूं मैं बुक च टैली भी कर लां तुहाडे कोल, दैन फिर आपां अगले करांगे, ठीक है जी। सो इत्थे तक तुसीं कर लिया जी तुहाडे पास, तो जे सब्सक्राइब नहीं किया तो जरूर कर लियो जी, तो जिहड़ा हैगा, थैंक यू।